ਸਤਿ ਸ਼੍ਰੀ ਅਕਾਲ। สวัสดีค่ะ ਵੈਲਕਮ ਹੈ ਜੀ ਪਤਾਇਆ ਦੀ ਧਰਤੀ ਤੋਂ ਫਿਰ ਇੱਕ ਨਵੇਂ ਦਿਨ ਦੇ ਨਾਲ। ਤੇ ਪਤਾਇਆ ਦੀ ਧਰਤੀ ਤੇ ਸਾਨੂੰ ਹੋ ਗਿਆ ਅੱਜ 3 ਦਿਨ ਸਾਡੇ ਬਹੁਤ ਵਧੀਆ ਨਿਕਲੇ। ਕੱਲ ਹੋਲੀ ਸੀਗੀ, ਹੋਲੀ ਵੀ ਯਾਰਾਂ ਦੋਸਤਾਂ ਨੇ ਮਨਾਈ, ਤੁਸੀਂ ਵਲੌਗ ਵੀ ਦੇਖਿਆ ਹੋਣਾ। ਆਹ ਵਲੌਗ ਉੱਪਰ ਜ਼ਰੂਰ ਜਾ ਕੇ ਦੇਖਿਓ, ਡਿਸਕ੍ਰਿਪਸ਼ਨ 'ਚ ਲਿੰਕ ਪੈ ਚੁੱਕਿਆ। ਅੱਜ ਆਪਾਂ ਚੱਲੀਆਂ ਯਾਜ ਪਾਰਟੀ ਵਾਸਤੇ, ਮੁੰਡੇ ਇਕੱਠੇ ਹੋ ਰਹੇ ਆ ਸਾਰੇ। ਅੱਜ ਚੱਲਦੇ ਆ, ਗੱਡੀ 'ਚ ਬੈਠਦੇ ਆ ਤੇ ਯਾਜ ਤੇ ਚੱਲਦੇ ਆ। ਉੱਥੇ ਕੀ ਸਿਸਟਮ ਹੈ ਸਾਰਾ ਉਹ ਤੁਹਾਨੂੰ ਮੈਂ ਦਿਖਾਊਂਗਾ। ਆਜੋ ਚੱਲੀਏ। ਬਾਈ ਵਰਿੰਦਰ ਭਾਜੀ ਦੱਸਣਗੇ ਸਾਨੂੰ ਅੱਜ ਆਪਾਂ ਕਿੱਥੇ ਚੱਲੇ ਹਾਂ। ਹਾਂਜੀ ਭਾਜੀ ਕਿੱਧਰ ਚੱਲੇ ਹਾਂ? ਅੱਜ ਅਸੀਂ ਯਾਚ ਪਾਰਟੀ ਤੇ ਚੱਲੇ ਹਾਂ। ਠੀਕ ਹੈ। ਯਾਚ ਪਾਰਟੀ ਤੇ ਜਾ ਕੇ ਦੇਖਦੇ ਹਾਂ, ਇੰਜੋਏ ਕਰਾਂਗੇ ਜਿੱਦਾਂ ਵੀ ਹੈ, ਫਿਰ ਤੁਹਾਨੂੰ ਦਿਖਾਵਾਂਗੇ ਯਾਚ ਪਾਰਟੀ। ਅੱਜ ਮੁੰਡੇ ਇਕੱਠੇ ਹੋ ਰਹੇ ਆ ਤੇ ਨੀਚੇ ਗੱਡੀ 'ਚ ਬੈਠਦੇ ਆ। ਠੀਕ ਹੈ, ਗਰੁੱਪ ਨਾਲ ਜਾਏਗਾ, ਗੱਡੀ 'ਚ ਬੈਠ ਕੇ ਫਿਰ ਤੁਹਾਨੂੰ ਦੇਖਦੇ ਹਾਂ। ਠੀਕ ਹੈ ਜੀ। ਬਾਈ ਗਰੁੱਪ ਵਾਲੇ ਸਾਰੇ ਇਕੱਠੇ ਹੋ ਚੁੱਕੇ ਆ ਤੇ ਆਪਾਂ ਥੋੜਾ ਜਿਹਾ ਪਾਰਟੀ ਸ਼ਾਰਟੀ ਕਰਨ। ਹਾਂ ਥੋੜਾ ਜਿਹਾ ਆਪਾਂ ਲੇਟ ਹੋ ਗਏ ਆ। ਥੋੜੇ ਜਿਹਾ ਲੇਟ ਹੋਏ ਆ ਬਟ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਤੁਹਾਨੂੰ ਵਿਖਾਵਾਂਗੇ ਅੱਗੇ ਮੋਲ ਕੀ ਹੁੰਦਾ। ਹਾਂ। ਬਣੇ ਰਹੋ ਵੀਡੀਓ 'ਚ ਤੇ ਰੈਗੂਲਰ, ਤੁਹਾਨੂੰ ਮਜ਼ਾ ਆ ਹੀ ਰਿਹਾ ਹੈਗਾ ਵਲੌਗ 'ਚ। ਤੇ ਸਾਹਮਣੇ ਆ ਗਈਆਂ ਗੱਡੀਆਂ ਸਾਡੀਆਂ, ਸਾਡੀ ਗੱਡੀ ਆ ਗਈ ਹੈ, ਬਕਸੇ ਆ ਗਏ ਨੇ ਸਾਡੇ। ਬਕਸੇ ਇਹ ਆ ਵੀ ਗਰੁੱਪ ਵਾਲੇ ਸਾਰੇ ਇਕੱਠੇ ਹੋ ਗਏ ਆ। ਹਾਂਜੀ ਭਾਜੀ ਗਰੁੱਪ ਵਾਲੇ ਆ ਗਏ ਸਾਰੇ, ਆ ਗਏ ਗਰੁੱਪ ਵਾਲੇ। ਆ ਗਏ। ਹਾਂ ਪੂਰਾ ਕਰ ਲਿਓ ਗਿਣ ਕੇ। ਚਲੋ ਸਤਿ ਸ਼੍ਰੀ ਅਕਾਲ। สวัสดีค่ะ ਕੁੜੀ ਫੋਲੋ ਕਰ ਲਓ ਤੋਂ ਬਾਈਟ ਵਾਲੀ ਤਾਂ ਬੈਕ ਵਾਲੀ ਫੜੀ ਲਾ ਹਾਂਜੀ ਭਾਜੀ ਫਿਰ ਦੇਖੋ ਜੀ, ਆਪਾਂ ਚੱਲੇ ਹਾਂ ਹੁਣ ਇੰਜੋਏ ਕਰਨ ਬੋਟ ਦੇ ਉੱਤੇ। ਹੁਣ ਬੋਟ ਤੇ ਬੈਠਾਂਗੇ, ਫਿਰ ਇੰਜੋਏ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਉੱਥੇ ਹੀ ਸਾਡਾ ਲੰਚ ਹੈਗਾ ਅੱਜ ਨਾ, ਉਹਦੇ ਵਿੱਚ ਲੰਚ ਹੈਗਾ। ਤੁਸੀਂ ਵੀ ਇੰਜੋਏ ਕਰਿਓ, ਤੁਸੀਂ ਸਾਡੇ ਨਾਲ ਇੰਜੋਏ ਕਰਿਓ ਔਰ ਥੋੜਾ ਜਿਹਾ ਸਾਡਾ ਧਿਆਨ ਰੱਖਿਓ ਤੇ ਲਾਈਕ ਸ਼ੇਅਰ ਕਰਦੇ ਰਹੋ। ਠੀਕ ਹੈ ਜੀ। ਅਸੀਂ ਤਾਂ ਇੱਕੋ ਹੀ ਗੱਲ ਕਹਿਣੀ ਹੈ ਤੁਹਾਨੂੰ, ਅਸੀਂ ਸਭ ਕੁਝ ਦਵਾਂਗੇ, ਤੁਸੀਂ ਸਿਰਫ ਸਾਨੂੰ ਲਾਈਕ ਕਰਨਾ ਔਰ ਸ਼ੇਅਰ ਕਰਨਾ।
ਬੈਠਦੇ ਸਰ ਨਾਲ ਜੁੱਤੇ ਖਲਵਾਤੇ ਉਹਨਾਂ ਨੇ ਤੇ ਪਰਚੀ ਦੇ ਦਿੱਤੀ ਹੈ ਇੱਕ ਜੁੱਤੇ ਖਲਵਾਤੇ ਆ ਜੀ ਭਾਜੀ। ਹਾਂਜੀ ਬਿਲਕੁਲ ਜੀ ਬਿਲਕੁਲ।
ਬਾਈ ਦੇਖੀ ਤੁਸੀਂ ਮਿਰਾਜ ਪਾਰਟੀ, ਬਹੁਤ ਨਜ਼ਾਰਾ ਸੀਗਾ ਯਾਰ। ਥਾਈਲੈਂਡ ਜ਼ਰੂਰ ਆਓ, ਇਹਦੇ ਵਰਗੀ ਜਗ੍ਹਾ ਹੀ ਨਹੀਂ ਹੈ ਦੁਨੀਆ ਤੇ। ਠੀਕ ਹੈ ਜੀ, ਬਹੁਤ ਨਜ਼ਾਰਾ ਆ ਗਿਆ ਯਾਰ।